ਤਾਂ ਤਿੰਨ ਔਰਤਾਂ ਨੂੰ ਸਰੀਰਕ ਸੰਬੰਧ ਬਣਾਉਣ ਲਈ ਕਿਹਾ ਤਾਂ ਸ਼ਖਸ ਦਾ ਔਰਤਾਂ ਨੇ ਬੰਦੇ ਬੁਲਾ ਕੇ ਕਤਲ ਕਰਵਾ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ 9 ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। 3 ਔਰਤਾਂ ਅਤੇ 6 ਮੁੰਡੇ, ਜਿਹੜੇ ਮੁੰਡੇ ਪੈਰਾਂ ਭਰ ਬੈਠੇ ਨੇ ਤੇ ਉਹਨਾਂ ਦੇ ਮਗਰ ਖੜੀਆਂ ਨੇ ਇਹ ਔਰਤਾਂ, ਇਹਨਾਂ ਦੇ ਵੱਲੋਂ ਇੱਕ ਸ਼ਖਸ ਦਾ ਕਤਲ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸਦੇ ਹਾਂ, ਇੱਕ ਔਰਤ ਦਾ ਨਾਮ ਸੋਨੀਆ, ਇੱਕ ਦਾ ਪ੍ਰੀਤੀ ਤੇ ਇੱਕ ਦਾ ਕਾਜਲ। ਮ੍ਰਿਤਕ ਸੋਨੀਆ ਦੇ ਨਾਲ ਸੰਬੰਧ ਬਣਾਉਂਦਾ ਸੀ ਸਰੀਰਕ, ਤੇ ਉਸ ਤੋਂ ਬਾਅਦ ਉਹ ਪ੍ਰੀਤੀ ਅਤੇ ਕਾਜਲ ਨਾਲ ਵੀ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ। ਤਾਂ ਤਿੰਨਾਂ ਨੇ ਪਲਾਨ ਬਣਾਇਆ, 6 ਮੁੰਡਿਆਂ ਨੂੰ ਸੱਦਿਆ ਅਤੇ ਸ਼ਖਸ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ 24 ਘੰਟਿਆਂ ਦੇ ਅੰਦਰ ਅੰਦਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਬੀਤੇ ਦਿਨ 21 ਅਪ੍ਰੈਲ 2024 ਨੂੰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਜਲੰਧਰ ਦੇ ਖੇੜਾ ਲਿੰਕ ਰੋਡ ਤੇ ਗਾਰਡੀਅਨ ਜਿਮ ਦੇ ਪਿੱਛੇ ਖਾਲੀ ਪਲਾਟ ਦੇ ਵਿੱਚ ਇੱਕ ਲਾਸ਼ ਪਈ ਹੈ। ਉਹਨਾਂ ਨੇ ਦੱਸਿਆ ਕਿ ਤਫਤੀਸ਼ ਦੌਰਾਨ ਮ੍ਰਿਤਕ ਦੀ ਪਹਿਚਾਣ ਜਾਰਜ ਹੋਈ ਸੀ, ਜਿਸ ਨੂੰ 3 ਔਰਤਾਂ ਅਤੇ 6 ਨੌਜਵਾਨਾਂ ਨੇ ਮਿਲ ਕੇ ਮਾਰਿਆ ਹੈ। ਇਹਨਾਂ ਦੇ ਵਿੱਚੋਂ ਇੱਕ ਨਾਬਾਲਿਗ ਵੀ ਦੱਸਿਆ ਜਾ ਰਿਹਾ ਹੈ। ਕੁੱਲ ਮਿਲਾ ਕੇ 10 ਜਣੇ ਇਸ ਦੇ ਕਤਲ ਦੇ ਪਿੱਛੇ ਸੀ। ਆਓ ਪੁਲਿਸ ਦਾ ਕੀ ਕਹਿਣਾ ਜਾਣਦੇ ਹਾਂ। ਇਹ ਕੱਲ੍ਹ ਇਨਫੋਰਮੇਸ਼ਨ ਆਈ ਸੀਗੀ ਜੀ ਸਵੇਰੇ ਕਿ ਇੱਕ ਡੈੱਡ ਬੋਡੀ ਪਈ ਹੋਈ ਹੈ ਗਾਰਡੀਅਨ ਜਿਮ ਹੈ ਸਦਰ ਦੇ ਵਿੱਚ, ਉਹਦੀ ਬੈਕ ਸਾਈਡ ਉੱਤੇ ਖਾਲੀ ਪਲਾਟ 'ਚ ਇੱਕ ਬੋਡੀ ਪਈ ਹੋਈ ਹੈ। ਜਦੋਂ ਪੁਲਿਸ ਨੇ ਜਾ ਕੇ ਦੇਖਿਆ ਤਾਂ ਉਹ ਬੋਡੀ ਦੇ ਉੱਤੇ ਇੰਜਰੀਜ਼ ਸੀਗੀਆਂ ਅਤੇ FIR ਲੌਂਚ ਕਰਕੇ 302 ਦੀ ਅਤੇ ਤਫਤੀਸ਼ ਅਮਲ 'ਚ ਲਿਆਂਦੀ ਗਈ ਔਰ ਵਿਦਇਨ 24 ਆਵਰਸ 10 ਦੋਸ਼ੀ ਉਹਦੇ ਜਿਹੜੇ ਇਨਵੋਲਵ ਨੇ, ਜਿਹਨਾਂ ਤੋਂ 3 ਲੇਡੀਜ਼ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਗਲੀ ਤਫਤੀਸ਼ ਚੱਲ ਰਹੀ। ਫਿਜ਼ੀਕਲ ਰਿਲੇਸ਼ਨਸ਼ਿਪ ਸੀਗੇ ਜੀ ਮਰਨ ਵਾਲੇ ਦੇ ਇੱਕ ਲੇਡੀ ਦੇ ਨਾਲ, ਦੈਟ ਵਾਜ਼ ਦਾ ਮੇਜਰ ਕੌਜ਼। ਤਾਂ 3 ਔਰਤਾਂ ਨੂੰ ਸਰੀਰਕ ਸੰਬੰਧ ਬਣਾਉਣ ਲਈ ਕਿਹਾ ਤਾਂ ਸ਼ਖਸ ਦਾ ਔਰਤਾਂ ਨੇ ਬੰਦੇ ਬੁਲਾ ਕੇ ਕਤਲ ਕਰਵਾ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ 9 ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। 3 ਔਰਤਾਂ ਅਤੇ 6 ਮੁੰਡੇ, ਜਿਹੜੇ ਮੁੰਡੇ ਪੈਰਾਂ ਭਰ ਬੈਠੇ ਨੇ ਤੇ ਉਹਨਾਂ ਦੇ ਮਗਰ ਖੜੀਆਂ ਨੇ ਇਹ ਔਰਤਾਂ, ਇਹਨਾਂ ਦੇ ਵੱਲੋਂ ਇੱਕ ਸ਼ਖਸ ਦਾ ਕਤਲ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸਦੇ ਹਾਂ, ਇੱਕ ਔਰਤ ਦਾ ਨਾਮ ਸੋਨੀਆ, ਇੱਕ ਦਾ ਪ੍ਰੀਤੀ ਤੇ ਇੱਕ ਦਾ ਕਾਜਲ। ਮ੍ਰਿਤਕ ਸੋਨੀਆ ਦੇ ਨਾਲ ਸੰਬੰਧ ਬਣਾਉਂਦਾ ਸੀ ਸਰੀਰਕ, ਤੇ ਉਸ ਤੋਂ ਬਾਅਦ ਉਹ ਪ੍ਰੀਤੀ ਅਤੇ ਕਾਜਲ ਨਾਲ ਵੀ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ। ਤਾਂ ਤਿੰਨਾਂ ਨੇ ਪਲਾਨ ਬਣਾਇਆ, 6 ਮੁੰਡਿਆਂ ਨੂੰ ਸੱਦਿਆ ਅਤੇ ਸ਼ਖਸ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ 24 ਘੰਟਿਆਂ ਦੇ ਅੰਦਰ ਅੰਦਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਬੀਤੇ ਦਿਨ 21 ਅਪ੍ਰੈਲ 2024 ਨੂੰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਜਲੰਧਰ ਦੇ ਖੇੜਾ ਲਿੰਕ ਰੋਡ ਤੇ ਗਾਰਡੀਅਨ ਜਿਮ ਦੇ ਪਿੱਛੇ ਖਾਲੀ ਪਲਾਟ ਦੇ ਵਿੱਚ ਇੱਕ ਲਾਸ਼ ਪਈ ਹੈ। ਉਹਨਾਂ ਨੇ ਦੱਸਿਆ ਕਿ ਤਫਤੀਸ਼ ਦੌਰਾਨ ਮ੍ਰਿਤਕ ਦੀ ਪਹਿਚਾਣ ਜਾਰਜ ਹੋਈ ਸੀ, ਜਿਸ ਨੂੰ 3 ਔਰਤਾਂ ਅਤੇ 6 ਨੌਜਵਾਨਾਂ ਨੇ ਮਿਲ ਕੇ ਮਾਰਿਆ ਹੈ। ਇਹਨਾਂ ਦੇ ਵਿੱਚੋਂ ਇੱਕ ਨਾਬਾਲਿਗ ਵੀ ਦੱਸਿਆ ਜਾ ਰਿਹਾ ਹੈ। ਕੁੱਲ ਮਿਲਾ ਕੇ 10 ਜਣੇ ਇਸ ਦੇ ਕਤਲ ਦੇ ਪਿੱਛੇ ਸੀ। ਆਓ ਪੁਲਿਸ ਦਾ ਕੀ ਕਹਿਣਾ ਜਾਣਦੇ ਹਾਂ। ਇਹ ਕੱਲ੍ਹ ਇਨਫੋਰਮੇਸ਼ਨ ਆਈ ਸੀਗੀ ਜੀ ਸਵੇਰੇ ਕਿ ਇੱਕ ਡੈੱਡ ਬੋਡੀ ਪਈ ਹੋਈ ਹੈ ਗਾਰਡੀਅਨ ਜਿਮ ਹੈ ਸਦਰ ਦੇ ਵਿੱਚ, ਉਹਦੀ ਬੈਕ ਸਾਈਡ ਉੱਤੇ ਖਾਲੀ ਪਲਾਟ 'ਚ ਇੱਕ ਬੋਡੀ ਪਈ ਹੋਈ ਹੈ। ਜਦੋਂ ਪੁਲਿਸ ਨੇ ਜਾ ਕੇ ਦੇਖਿਆ ਤਾਂ ਉਹ ਬੋਡੀ ਦੇ ਉੱਤੇ ਇੰਜਰੀਜ਼ ਸੀਗੀਆਂ ਅਤੇ FIR ਲੌਂਚ ਕਰਕੇ 302 ਦੀ ਅਤੇ ਤਫਤੀਸ਼ ਅਮਲ 'ਚ ਲਿਆਂਦੀ ਗਈ ਔਰ ਵਿਦਇਨ 24 ਆਵਰਸ 10 ਦੋਸ਼ੀ ਉਹਦੇ ਜਿਹੜੇ ਇਨਵੋਲਵ ਨੇ, ਜਿਹਨਾਂ ਤੋਂ 3 ਲੇਡੀਜ਼ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਗਲੀ ਤਫਤੀਸ਼ ਚੱਲ ਰਹੀ। ਫਿਜ਼ੀਕਲ ਰਿਲੇਸ਼ਨਸ਼ਿਪ ਸੀਗੇ ਜੀ ਮਰਨ ਵਾਲੇ ਦੇ ਇੱਕ ਲੇਡੀ ਦੇ ਨਾਲ, ਦੈਟ ਵਾਜ਼ ਦਾ ਮੇਜਰ ਕੌਜ਼।